ਸਤਿ ਸ਼੍ਰੀ ਅਕਾਲ ਸਟੂਡੈਂਟ। ਤੁਹਾਡਾ ਬੇਟੇ ਬਾਇਓ ਦਾ ਜਿਹੜਾ ਟੌਪਿਕ ਹੈਗਾ ਇਟ ਇਜ਼ ਏ ਬਾਇਓ ਕਲਾਸੀਫਿਕੇਸ਼ਨ। ਜਿਵੇਂ ਤੁਸੀਂ ਸਾਰੇ ਦੇ ਸਾਰੇ ਅਵੇਅਰ ਹੋਵੋਗੇ ਕਿ ਇਸ ਵਕਤ ਆਲ ਇੰਡੀਆ PMT ਦੇ ਨਾਲ ਪੰਜਾਬ PMT ਨੂੰ ਵੀ ਅਟੈਚ ਕਰ ਦਿੱਤਾ ਹੈਗਾ ਔਰ ਰਿਗਾਰਡਿੰਗ ਦਾ PMT ਪੇਪਰ ਸਭ ਤੋਂ ਜ਼ਿਆਦਾ ਜਿਹੜੀ ਵੇਟੇਜ ਹੈਗੀ ਹੈ ਇਟ ਇਜ਼ ਏ ਬਾਇਓਲੋਜੀ। ਬਾਇਓਲੋਜੀ ਦੇ ਵਿੱਚ 90 ਕੁਐਸਚਨਸ, ਰਿਗਾਰਡਿੰਗ ਦਾ ਫਿਜ਼ਿਕਸ 45 ਕੁਐਸਚਨ, ਰਿਗਾਰਡਿੰਗ ਦਾ ਕੈਮਿਸਟਰੀ 45 ਕੁਐਸਚਨ। ਇੱਥੋਂ ਤੁਸੀਂ ਕੋਰਿਲੇਟ ਕਰ ਸਕਦੇ ਹੋ ਕਿ ਸਭ ਤੋਂ ਜ਼ਿਆਦਾ ਵੇਟੇਜ ਜਿਹੜੀ ਹੈਗੀ ਹੈ ਇਟ ਇਜ਼ ਟੂ ਬਾਇਓਲੋਜੀ। ਜਿਸ ਬੱਚੇ ਦੀ ਬਾਇਓਲੋਜੀ ਦੇ ਉੱਪਰ ਗ੍ਰਿਪ ਹੈ ਬੇਟੇ ਉਹ 100% PMT ਦੀ ਸੀਟ ਨੂੰ ਕਰੈਕ ਕਰ ਸਕਦਾ ਹੈਗਾ। ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਬਾਇਓ ਦੇ ਵਿੱਚ ਹੈਗੀ ਹੈ ਕਿ ਦੇਰ ਇਜ਼ ਏ ਆਲਮੋਸਟ ਨੋ ਨੂਮੈਰੀਕਲ। ਤੁਹਾਨੂੰ ਕੋਈ ਨੂਮੈਰੀਕਲ ਪੇਪਰ 'ਚ ਨਹੀਂ ਆਉਣਾ ਹੈਗਾ ਸਿਵਾਏ 1 ਜਾਂ 2 ਕੁਐਸਚਨਸ ਦੇ। ਸਾਰਾ ਦਾ ਸਾਰਾ ਮੈਟਰ ਬਾਇਓ ਦਾ ਥਿਓਟੀਕਲ ਹੈ। ਯੂ ਹੈਵ ਟੂ ਕ੍ਰੇਮ ਦਾ ਟਰਮਸ। ਦੂਜੀ ਚੀਜ਼ ਬਾਇਓਲੋਜੀ ਬੇਟੇ ਇਟ ਇਜ਼ ਸਟ੍ਰਿਕਟਲੀ ਬੇਸਡ ਅਪੋਨ ਦਾ ਕੰਸੈਪਟ। ਤੁਹਾਡੀ ਆਪਣੀ ਜ਼ਿੰਦਗੀ ਇਟ ਇਜ਼ ਏ ਬਾਇਓਲੋਜੀ, ਮੱਝਾਂ ਗਾਵਾਂ ਬਾਇਓਲੋਜੀ, ਪੇੜ ਪੌਦੇ ਬਾਇਓਲੋਜੀ। ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਤੁਹਾਡੀ ਬਾਇਓ ਦੇ ਉੱਪਰ ਅਗਰ ਗ੍ਰਿਪ ਹੈਗੀ ਹੈ ਤਾਂ ਯੂ ਕੈਨ ਈਜ਼ੀਲੀ ਪਾਸ ਥਰੂ ਦਾ PMT। ਬੇਟੇ ਰਿਗਾਰਡਿੰਗ ਦਾ AI PMT ਸਾਰਾ ਦਾ ਸਾਰਾ ਪੇਪਰ ਬਾਇਓ ਦਾ ਇਟ ਇਜ਼ ਸਟ੍ਰਿਕਟਲੀ ਬੇਸਡ ਅਪੋਨ ਦਾ NCERT। ਲਾਈਨ ਟੂ ਲਾਈਨ AI PMT ਵਾਲੇ ਕੁਐਸਚਨ ਫਰੇਮ ਕਰਦੇ ਹੈਗੇ। ਇਸ ਕਰਕੇ ਜਿੰਨਾ ਜ਼ਿਆਦਾ ਸਟ੍ਰੈਸ ਤੁਸੀਂ NCERT 'ਤੇ ਪਾ ਸਕਦੇ ਹੋ ਉਹਨਾਂ ਸਟ੍ਰੈਸ ਪਾਓ। ਐਵਰੀ ਲਾਈਨ ਸ਼ੁੱਡ ਬੀ ਕਲੀਅਰ ਟੂ ਯੂ। ਹਰ ਇੱਕ ਟਰਮ, ਹਰ ਇੱਕ ਡੈਫੀਨੇਸ਼ਨ, ਹਰ ਇੱਕ ਕੋਰਿਲੇਸ਼ਨ ਦਾ ਮਤਲਬ ਹੈਗਾ ਕਿ PMT ਦੇ ਵਿੱਚ ਜਿਹੜੇ ਕੁਐਸਚਨ ਪਾਏ ਜਾਂਦੇ ਹੈਗੇ ਦੈਟ ਕੁਐਸਚਨਸ ਆਰ ਸਟੇਟਮੈਂਟ ਬੇਸਡ। ਜਿਵੇਂ you are given with a 4 different statements। ਇੱਕ ਸਟੇਟਮੈਂਟ ਜਿਹੜੀ ਹੈਗੀ ਹੈ ਉਹ ਪਿਕ ਕਰ ਦਿੱਤੀ ਪ੍ਰੋਟੋਜ਼ੋਨ ਤੋਂ। ਸੈਕੰਡ ਸਟੇਟਮੈਂਟ ਪਿਕਡ ਫਰੋਮ ਫੰਜਾਈ। ਤੀਜੀ ਜਿਹੜੀ ਸਟੇਟਮੈਂਟ ਹੈਗੀ ਹੈ ਉਹ ਸ਼ਾਇਦ ਲੈਟ ਪੋਲਿਊਸ਼ਨ ਚੈਪਟਰ ਤੋਂ ਪਿਕ ਕਰ ਲਿੱਤੀ। ਜਿਹੜੀ ਚੌਥੀ ਸਟੇਟਮੈਂਟ ਹੈਗੀ ਹੈ ਉਹ ਹੋ ਸਕਦਾ ਹੈ ਕਿ ਕੋਈ ਵੀ ਟੌਪਿਕ ਤੁਹਾਡਾ ਫੋਟੋਸਿੰਥੇਸਿਸ ਦਾ ਲੈ ਲਓ ਉਸ ਤੋਂ ਪਿਕ ਕਰ ਲਿੱਤੀ। ਮਤਲਬ there is a single question but having the 4 different problems। ਇਹਦਾ ਮਤਲਬ they try to confuse you। ਹੁਣ ਚਾਰੋਂ ਸਟੇਟਮੈਂਟ ਪੜ੍ਹ ਕੇ you have to assess ਕਿ ਪਹਿਲੀ ਸਟੇਟਮੈਂਟ ਠੀਕ ਹੈ ਜਾਂ ਗਲਤ ਹੈ, ਦੂਜੀ ਠੀਕ ਹੈ ਜਾਂ ਗਲਤ ਹੈ। ਫਿਰ ਉਹਦੇ ਬਾਅਦ ਤੁਸੀਂ ਆ ਵੇਖਣਾ ਹੈ ਕਿ ਉਹਨਾਂ ਸਟੇਟਮੈਂਟ ਦੇ ਬਾਰੇ ਕੀ ਕੁਐਸਚਨ ਪੁੱਛਿਆ ਗਿਆ ਹੈਗਾ। ਫੋਰ ਐਗਜ਼ਾਮਪਲ which of the following is a correct statement। now you have to count कि फर्स्ट स्टेटमेंट ठीक है, सेकंड ठीक है, थर्ड ठीक है, फोर्थ ठीक है। या which statement is not correct। बजाय के बेटे इनकरेक्ट वर्ड लिखन दे ਕਨਫਿਊਜ਼ ਕਰਨ ਦੇ ਵਾਸਤੇ they usually use a negative sense। ਹੁਣ ਆਪਾਂ ਜੇ ਇਨਕਰੈਕਟ ਵਰਡ ਯੂਜ਼ ਕਰੀਏ ਔਰ ਉਸੇ ਇਨਕਰੈਕਟ ਵਰਡ ਨੂੰ ਆਪਾਂ ਇਵੇਂ ਵੀ ਲਿਖ ਸਕਦੇ ਹਾਂ ਕਿ this statement is not correct। ਲਗਭਗ ਬੇਟੇ 90 ਕੁਐਸਚਨ ਦੇ ਵਿੱਚੋਂ ਤੁਹਾਨੂੰ 10 to 12 ਕੁਐਸਚਨਸ ਆਰ ਇਨ ਏ ਨੈਗੇਟਿਵ ਸਟੇਟਮੈਂਟ। ਜਿੱਥੇ ਲਿਖਿਆ ਹੈਗਾ ਕਿ ਵਿਚ ਆਫ ਦਾ ਫੋਲੋਇੰਗ ਇਜ਼ ਨਾਟ ਕਰੈਕਟ, ਵਿਚ ਆਫ ਦਾ ਫੋਲੋਇੰਗ ਇਜ਼ ਇਨਕਰੈਕਟ, ਵਿਚ ਆਫ ਦਾ ਫੋਲੋਇੰਗ ਇਜ਼ ਟਰੂ, ਵਿਚ ਆਫ ਦਾ ਫੋਲੋਇੰਗ ਇਜ਼ ਏ ਫਾਲਸ। ਤਾਂ ਕੋਸ਼ਿਸ਼ ਕਰਨੀ ਹੈਗੀ ਕਿ ਹਰ ਇੱਕ ਕੁਐਸਚਨ ਨੂੰ ਤੁਸੀਂ ਪ੍ਰੋਪਰਲੀ ਰੀਡ ਕਰਕੇ ਫਿਰ ਉਹਨੂੰ ਅਸੈਸ ਕਰ ਲੈਣਾ ਹੈਗਾ। ਜਿਵੇਂ ਅੱਜ ਦਾ ਆਪਣਾ ਟੌਪਿਕ ਹੈਗਾ ਬੇਟੇ ਬਾਇਓ ਕਲਾਸੀਫਿਕੇਸ਼ਨ। ਦਿਸ ਚੈਪਟਰ having the weightage of 5 to 6 question in PMT। This chapter is strictly based upon the your biology, beginning of biology।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਵਾਟ ਇਜ਼ ਬਾਇਓਲੋਜੀ। ਸਿੰਪਲ ਵੇ ਦੇ ਨਾਲ ਬੇਟੇ, this word bio stand for life. Logos would stand for the study. Simply, study of a life is called as biology. Life word ਦੇ ਕਰਕੇ ਆਪਾਂ ਇਸ ਸਟੱਡੀ ਨੂੰ ਲਾਈਫ ਸਾਇੰਸਿਸ ਵੀ ਕਹਿ ਦਿੰਦੇ ਹੈਗੇ ਆ। ਸੋ ਬਾਇਓਲੋਜੀ ਔਰ ਲਾਈਫ ਸਾਇੰਸਿਸ ਇੱਕ ਹੀ ਗੱਲ ਹੈਗੀ ਹੈ। ਨਾਓ ਰਿਗਾਰਡਿੰਗ ਦਾ ਲਾਈਫ, ਤੁਸੀਂ ਅਸੈਸ ਕਰ ਸਕਦੇ ਹੋ ਕਿ ਇਸ ਵਕਤ ਇਸ ਅਰਥ ਦੇ ਉੱਪਰ ਜਿਹੜੀ ਲਾਈਫ ਹੈਗੀ ਆ ਬੇਟੇ, ਉਹਨੂੰ ਆਪਾਂ ਪਲਾਂਟਸ, ਐਨੀਮਲਸ ਐਂਡ ਮਾਈਕਰੋਬਸ, ਤਿੰਨ ਲਾਈਫ ਇਸ ਵਕਤ ਐਗਜ਼ਿਸਟ ਕਰ ਰਹੀਆਂ ਹੈਗੀਆਂ। ਔਰ ਜਿੰਨੀਆਂ ਤਿੰਨੋਂ ਲਾਈਵਸ ਹੈਗੀਆਂ ਬੇਟੇ, ਅਗਰ ਆਪਾਂ ਇਹਦਾ ਨੰਬਰ ਚੈੱਕ ਕਰੀਏ, ਅਕੋਰਡਿੰਗ ਟੂ NCERT ਦੇ ਆਰ 18 ਲੱਖ, ਜਾਂ ਇਹਨੂੰ ਆਪਾਂ ਲਿਖ ਸਕਦੇ ਹਾਂ 1.8 ਮਿਲੀਅਨ ਐਨੀ ਸਪੀਸੀਜ਼ ਇਸ ਵਕਤ ਸਾਡੀ ਅਰਥ ਦੇ ਵਿੱਚ ਉੱਪਰ ਐਗਜ਼ਿਸਟ ਕਰ ਰਹੀ ਹੈਗੀਆਂ। ਪਲਾਂਟ, ਐਨੀਮਲਸ ਐਂਡ ਮਾਈਕਰੋਬਸ। ਰਿਗਾਰਡਿੰਗ ਦਾ ਪਲਾਂਟਸ, ਆਪਾਂ ਕੀ ਕਹਿੰਦੇ ਪਲਾਂਟ ਦੀ ਸਟੱਡੀ ਨੂੰ ਬੇਟੇ? ਬੋਟਨੀ। ਸਿੰਪਲ, ਬੋਟਨੀ ਇਜ਼ ਏ ਸਟੱਡੀ ਆਫ ਪਲਾਂਟਸ। ਜਾਂ ਫਿਰ ਆਪਾਂ ਬੇਟੇ ਬੋਟਨੀ ਨੂੰ ਹੋਰ ਕਨਫਿਊਜ਼ ਕਰਨ ਵਾਸਤੇ ਆਪਾਂ ਕਹਿ ਸਕਦੇ ਹਾਂ ਫਾਈਟੋਲੋਜੀ ਇਜ਼ ਆਲਸੋ ਏ ਸਟੱਡੀ ਆਫ plants. Phyto word stand for plants. पूरी दी पूरी बेटे लाइफ अगर इस अर्थ के ऊपर एग्जिस्ट कर रही है तो इट इज़ ओनली बिकॉज ऑफ ए प्लांट। आप प्लांट्स वास्ते एक होर टर्म सिंपल यूज कर सकते हैं कि प्लांट नूं असी प्रोड्यूसर कहने हैं। वट इज़ प्रोड्यूसर? ऐसी चीज़ जिहड़ा फूड प्रिपेयर करती है, किहदे वास्ते बेटे? एनिमल्स वास्ते, माइक्रोब्स वास्ते। So all plants are usually called as a producer. Animals. Study of animal is called as zoology. Zoo stand for animals. बेटे एनिमल वास्ते ਆਪਾਂ ਇੱਕ ਹੋਰ ਸੌਖੀ ਟਰਮ ਯੂਜ਼ ਕਰਾਂਗੇ, ਕੰਜ਼ਿਊਮਰ। ਕੋਈ ਵੀ ਐਨੀਮਲ ਦੇ ਕੋਲ ਐਸੀ ਪਾਵਰ ਨਹੀਂ ਹੈਗੀ ਕਿ ਜਿਹੜਾ ਆਪਣਾ ਫੂਡ ਮੇਕ ਕਰ ਸਕੇ। ਫੂਡ ਮੇਕਿੰਗ ਜਿਹੜੀ ਹੈਗੀ ਉਹ ਕਿਹਦੇ ਕੋਲ ਹੈਗੀ ਹੈ? ਪਲਾਂਟਸ ਦੇ ਕੋਲ। ਐਂਡ ਐਨੀਮਲਸ ਦੇ ਆਰ ਓਨਲੀ ਅ ਫੀਡਰ, ਦੇ ਫੀਡ ਦਾ ਫੂਡ ਵਿਚ ਇਜ਼ ਪ੍ਰੀਪੇਅਰਡ ਬਾਏ ਪਲਾਂਟ। ਇਹਦਾ ਮਤਲਬ ਐਨੀਮਲਸ ਆਰ ਡਾਇਰੈਕਟਲੀ ਡਿਪੈਂਡੈਂਟ ਅਪੋਨ ਦਾ ਪਲਾਂਟਸ ਫॉर ए फूड। लेकिन कुछ एक एनिमल्स ਜਿਹੜੇ ਹੈਗੇ ਦੇ ਆਰ ਇੰਟਰਡਿਪੈਂਡੈਂਟ। ਹੁਣ ਜਿਹੜੇ ਐਨੀਮਲਸ ਬੇਟੇ ਪਲਾਂਟ ਨੂੰ ਫੀਡ ਅਪ ਕਰਨਗੇ ਆਪਾਂ ਉਹਨੂੰ ਕਾਮਨਲੀ ਕੀ ਕਹਿੰਦੇ ਹੈਗੇ ਆ? ਹਰਬੀਵੋਰਸ। ਹੁਣ ਕੁਛ ਇੱਕ ਐਸੇ ਵੀ ਐਨੀਮਲ ਹੈਗੇ ਜਿਹੜੇ ਐਨੀਮਲਸ ਨੂੰ ਹੀ ਫੀਡ ਕਰਨਗੇ, ਦੇ ਆਰ ਕਾਲਡ ਐਜ਼ ਕਾਰਨੀਵੋਰਸ। ਲੇਕਿਨ ਕੁਛ ਇੱਕ ਐਨੀਮਲ ਐਸੇ ਆ ਜਾਣਗੇ ਬੇਟੇ ਜਿਹੜੇ ਦੋਨੇ ਹੈਬਿਟ ਦੇ ਉੱਪਰ ਡਿਪੈਂਡ ਕਰਦੇ ਹੈਗੇ, ਸੋ ਦੇ ਆਰ ਕਾਲਡ ਐਜ਼ ਏ ਓਮਨੀਵੋਰਸ। ਕਮ ਟੂ ਦਾ ਥਰਡ ਲਾਈਫ ਔਨ ਦਿਸ ਅਰਥ, ਮਾਈਕਰੋਬਸ। ਮਾਈਕਰੋਬਸ ਨੂੰ ਬੇਟੇ ਆਪਾਂ ਇੱਕ ਵੇ ਨਾਲ ਹੋਰ ਅਨਾਊਂਸ ਕਰ ਸਕਦੇ ਹਾਂ, ਇਟ ਇਜ਼ ਮਾਈਕਰੋ ਔਰਗੈਨਿਜ਼ਮ। एक सिंपल सा कंसेप्ट देखो, वी कैन सी द प्लांट, वी कैन सी द एनिमल्स बाय आवर नेकेड आइज, लेकिन ਆਪਾਂ किसी भी कोर्स के ऊपर माइक्रोब्स ਨੂੰ नहीं देख सकते। कैन यू इमेजिन कि क्यों नहीं देख सकते? सिंपल आंसर बेटे, ਜਿਹੜੀ ਸਾਡੀ ਅੱਖਾਂ ਦੀ ਰਿਜ਼ੋਲਵਿੰਗ ਪਾਵਰ ਹੈਗੀ ਹੈ, this resolving power having a value of 100 μm, मतलब हर वो चीज़ ਜਿਹੜੀ 100 μm ਤੋਂ ਵੱਡੀ ਹੈਗੀ ਹੈ, we can see with the help of a naked eye, ਜਿਵੇਂ ਮੰਕੀ, ਵੇਲ, ਪੋਲਰ ਬੀਅਰਸ, ਵੱਡੇ ਵੱਡੇ ਪੇੜ ਪੌਦੇ ਬੇਟੇ। ਜਿਸ ਲਾਈਫ ਦਾ ਸਾਈਜ਼ 100 μm ਤੋਂ ਛੋਟਾ ਹੈਗਾ, ਉਹਨੂੰ ਵੇਖਣ ਵਾਸਤੇ ਬੇਟੇ we always take the help of microscope, so they are called as a microbes. Now plants and animals they include in the study biology, लेकिन ਆਪਾਂ ਇਹਨੂੰ microbes ਨੂੰ ਕਿੱਥੇ ਪਾਵਾਂਗੇ? Study of microbes are called as
microbiology. Now, in the bio classification, first thing we start with what is life? ਆਪਾਂ ਕਿਹਨੂੰ ਲਾਈਫ ਕਹਿੰਦੇ ਹੈਗੇ ਆ ਜਾਂ what is living? ਬੇਟੇ ਪੂਰੇ ਅਰਥ ਦੇ ਉੱਪਰ there are two basic concepts, one abiotic and second thing is biotic. Abiotic ਜਿੰਨੀ ਚੀਜ਼ਾਂ ਬੇਟੇ ਇਸ ਅਰਥ ਦੇ ਉੱਪਰ ਨॉन ਲਿਵਿੰਗ ਹੈਗੀਆਂ they are abiotic. A soil, a water, air, rocks, they are abiotic. And biotic, which are living. Now, how you support this concept what is living? ਆਪਾਂ life ਕਿਹਨੂੰ ਕਹਿੰਦੇ ਹੈਗੇ ਆ ਬੇਟੇ life ਵਾਸਤੇ there are different parameters which are given by the NCERT. First parameter is the growth. According to scientists, ऐसी चीज़ जड़ी grow करती है they are living. Now, what is growth? Simple way ਨਾਲ note कर लो बेटे किसी भी चीज़ दा weight, number, size, volume, area अगर increase कर रहा है तो ਉਹਨੂੰ ਆਪਾਂ growth ਕਵਾਂਗੇ. Increase in weight, number, size, volume, area, it is called as a growth. For the growth, there are two concepts. One is auxetic and second is intussusception. Auxetic ऐसी growth बेटे which takes place by self. All living organisms grow by auxetic manner self. बेटे इस self ਦੇ ਵਿੱਚ ਸਭ ਤੋਂ important ਜਿਹੜਾ concept ਆਉਂਦਾ ਹੈਗਾ that is a chemical reactions which are taking place in your body. These chemical reactions are helpful to increase the growth. Regarding the intussusception, ਆਪਾਂ commonly animals ਨੂੰ ਵੇਖਿਆ ਹੋਏਗਾ ਆਪਾਂ ਨੂੰ ਖੁਦ ਵੇਖ ਕੇ ਅਸੈਸ ਕਰ ਸਕਦੇ ਹੋ ਤੁਸੀਂ ਕਿ ਜਿਹੜੀ ਵੀ ਚੀਜ਼ਾਂ ਜਿੰਦਾ ਹੈਗੀਆਂ ਉਹਨਾਂ ਦੀ growth ਹਮੇਸ਼ਾ ਅੰਦਰ ਤੋਂ ਬਾਹਰ ਵਾਲੇ ਪਾਸੇ ਹੁੰਦੀਆਂ ਨੇ inner to outer. This is a thumb rule for life. Every living organism grow from inner side to outer side. Such a growth is called as intussusception. Now, non-living, they can also grow and their growth method is called as accretion. ਜਿਵੇਂ ਸੈਂਡ ਡਿਊਨਸ ਬੇਟੇ ਬਹੁਤ ਤੇਜ਼ੀ ਦੇ ਨਾਲ ਬਣਨਗੇ ਔਰ ਬਹੁਤ ਤੇਜ਼ੀ ਦੇ ਨਾਲ ਖਤਮ ਹੋ ਜਾਣਗੇ. Files of a paper, stack of a books, they are also called as a growth for non-living. Now, basic difference in the growth of a living and growth of a non-living is in accretion, non-living things always grow from outer to inner side. It is a specific difference. Now, second aspect is given on your screen is reproduction. Reproduction is a most important parameter for a biology, for a life. ਉਹਦਾ ਪਹਿਲਾ ਕਾਰਨ ਕੀ ਹੈ ਬੇਟੇ? Reproduction is must for the continuity. ਹਰ ਇੱਕ ਲਾਈਫ ਇਹ ਚਾਹੁੰਦੀ ਹੈ ਕਿ ਇਸ ਅਰਥ ਦੇ ਉੱਪਰ ਉਹ ਐਗਜ਼ਿਸਟ ਕਰਦੀ ਰਹੇ ਐਂਡ ਫॉर द ਐਗਜ਼ਿਸਟੈਂਟ ਦੇ ਹੈਵ ਟੂ ਰਿਪਰੋਡਿਊਸ, ਦੈਟ ਇਜ਼ ਏ ਰਿਪਰੋਡਕਸ਼ਨ. ਤੁਸੀਂ ਸਾਰੇ ਅਵੇਅਰ ਹੋਗੇ ਕਿ ਰਿਪਰੋਡਕਸ਼ਨ ਜਿਹੜੀ ਹੈਗੀ ਹੈ ਬੇਟੇ ਉਹਨੂੰ ਬੇਸਿਕਲੀ
दो ब्रॉड कैटेगरीज डिवाइड किया जाता है। फर्स्ट कैटेगरी इज asexual and second one is sexual। ਆਪਾਂ बेटे सेक्स तो स्टार्ट करने हैं। Sexual reproduction which involve the gametes। Sex word strictly concerns with the gamete। सब ਨੂੰ पता होएगा gametes are of two type। Sperm, a male gamete, ovum, a female gamete। Now, in the asexual reproduction, A word in biology, A stand for always, absent। ਹੁਣ ਆਪਾਂ asexual ਨੂੰ ਕਿਵੇਂ ਡਿਫਾਈਨ ਕਰਾਂਗੇ ਬੇਟੇ? ऐसी रिप्रोडक्शन जिहदे विच गैमीट्स आर नॉट इनवॉल्वड, दे आर कॉल्ड एज ए asexual रिप्रोडक्शन। तुसी पढ़िया होना है इन asexual रिप्रोडक्शन बडिंग, फिजन, cyst making, they are a method of asexual reproduction। Buddings बेटे you might be aware about the hydra। hydra जब भी डिवाइड करेगा ਉਹਦੀ बॉडी के ऊपर एक बर्ड लाइक स्ट्रक्चर बन जाएगा। बर्ड का मतलब होया कि let this one is a hydra, a slight bulging structure will formed, this portion is called as a bud। थोड़े समय के बाद this bud will detach and this bud will settle on a substratum will converted into a complete hydra। Similarly, fission, सब तो simple asexual method is the fission। In the fission, one parent, let one parent, it will divide into the two। Such a fission is called binary fission। जब भी बेटे एक पेरेंट्स दो बच्चों ਨੂੰ बनाएगा, दो डॉटर्स ਨੂੰ मेक करेगा just by simple cutting, it is called as binary fission। सब तो वधिया एग्जाम्पल आंदा हैगा बैक्टीरिया, अमीबा। There is a one more concept where one parent divide to form many daughters। ਉਹਨੂੰ ਕੀ ਕਹਾਂਗੇ ਬੇਟੇ ਆਪਾਂ? Multiple fission। And this multiple fission is shown by example sporozoite। ਹੁਣੇ ਤੁਸੀਂ +2 ਕੀਤੀ ਹੋਣੀ ਹੈ ਬੇਟੇ, ਪੇਪਰ ਦਿੱਤੇ ਤੇ ਹੋਣਗੇ ਦਸੰਬਰ ਵਾਲੇ ਜਿਹੜੇ। ਸਪੋਰੋਜ਼ੋਇਟ ਜਿਹੜਾ ਹੈਗਾ ਇਟ ਇਜ਼ ਅ ਡਿਜ਼ੀਜ਼ ਕਾਜ਼ਿੰਗ। ਕੈਨ ਯੂ ਰਿਕਾਲ ਵੀ ਕੀ ਡਿਜ਼ੀਜ਼ ਕਾਜ਼ ਕਰਦਾ ਹੈਗਾ? ਸਪੋਰੋਜ਼ੋਇਟ ਰਿਸਪੋਂਸਿਬਲ ਟੂ ਕਾਜ਼ ਅ ਡਿਜ਼ੀਜ਼ ਮਲੇਰੀਆ। ਦਿਸ ਸਪੋਰੋਜ਼ੋਇਟ always divide by process of multiple fission। एक स्पोरोजोइट जिहड़ा हैगा once it enter your body it will make say multiple copies, that fission is called as a multiple fission। Now in plants under the heading of asexual reproduction एक mode होर involve किया जाता है, that mode is called as vegetative। बेटे वट इज़ वैजिटेटिव? अगर आप प्लांट की स्टडी ध्यान नाल कीती हैगी है तो एवरी प्लांट हैज़ टू कंसैप्ट्स, वन वैजिटेटिव एंड सैकेंड इज़ ए रीप्रोडक्टिव। मतलब कुछ हिस्सा जिहड़ा हैगा वो रिप्रोडक्शन च हेल्प करेगा, दैट रिप्रोडक्शन इज़ सैक्सुअल, लेकिन कुछ हिस्सा जिहड़ा हैगा वो एसैक्सुअली रिप्रोड्यूस करता है, दैट पार्ट ऑल्सो इंक्लूड अंडर द वैजिटेटिव। बेटे वैजिटेटिव के अंदर
we involve root, we involve stem and we involve leaf। ऐसे किन्ने ही प्लांट हैगे ਜਿਹੜੇ रूट करके डिवाइड करते हैगे। कैन यू रिकॉल कोई एग्जाम्पल ਤੁਹਾਨੂੰ याद आ रहा होए कि जिथे एक प्लांट ਜਿਹੜਾ हैगा ਉਹ रूट करके डिवाइड करता हैगा। इट इज़ शुगर बीट, शक्करकंदी, सब तो कॉमन एग्जाम्पल where root play the role in vegetative reproduction। ਆਪਾਂ बेटे stem वाले पासे आ जाइए। कैन यू कोड एग्जाम्पल ऑफ ए स्टेम फॉर ए रिप्रोडक्शन। दो बहुत ही कॉमन एग्जाम्पल फॉर स्टेम रिप्रोडक्शन। वन, शुगर केन, गन्ना बेटे। फार्मर गन्ने दी पोरियां कट के सॉइल च इंसर्ट कर देगा and that will completely converted into a huge sugar cane। One sugar cane has many internodes and similarly can you quote a second example for stem sugar cane ਦੇ अलावा ਤੁਹਾਨੂੰ ਕੋਈ ਹੋਰ example याद आ रहा होए। It is potato। बेटे don't confuse potato with sweet potato। Sweet potato is a root modification and simple potato is the stem modification। So, potato strictly store the starch and what's about the sugar beet? It always store the, can you recall, sucrose, चीनी बेटे, टेबल शुगर ਆਪਾਂ ਜਿਹਨੂੰ ਕਹਿੰਦੇ ਹੈਗੇ ਆ, that is sucrose। Now come to the third mode beta for vegetative, it is a leaf। बेटे ऐसे कई plants हैगे ਜਿਹੜੇ leaf करके ਆਪਾਂ propagate करने हैगे आ। कोई किसी बच्चे ਨੂੰ recall कर रहा होए leaf। बेटे NCERT ने leaf वास्ते दो example कोड ਕੀਤੇ ਹੋਏ ਨੇ। First is bryophyllum, ਜਿਹਨੂੰ ਪੱਥਰ ਚੱਟਾ ਕਹਿੰਦੇ ਹੈਗੇ ਆ, ਸਟੋਨ ਲੀਕਰ ਕਹਿੰਦੇ ਹੈਗੇ ਆ। ਸੈਕੰਡ ਐਗਜ਼ਾਮਪਲ ਜਿਹੜਾ ਇਸ ਵਾਰ ਵੀ ਪੀਐਮਟੀ 'ਚ ਪੁੱਛਿਆ ਗਿਆ ਹੈਗਾ, ਇਟ ਇਜ਼ ਕੈਲੈਂਚੋ। These two plants are very common where leaf play the role in vegetative propagation। One is bryophyllum and second is kalanchoe। अगर बेटे पीएमटी 'ਚ क्वेश्चन आ जाए कि where you place the vegetative mode of reproduction either in asexual or sexual, ਆਪਾਂ ਨੂੰ ਕਿੱਥੇ ਪਲੇਸ ਕਰਾਂਗੇ? ਇਟ ਇਜ਼ ਆਲਵੇਜ਼ ਪਲੇਸਡ ਇਨ asexual। ਕਾਰਨ ਬੇਟੇ there is a no involvement of a gametes। Now come to the sexual reproduction। In the sexual reproduction ਮੈਂ ਜਿਵੇਂ ਤੁਹਾਨੂੰ ਪਹਿਲੇ ਦੱਸ ਦਿੱਤਾ ਹੈਗਾ, gametes are always involved, a sperms and a ova। Similarly bete these sperms and ova word are used for animals, लेकिन plants वास्ते can you recall, for plants मेल गैमीट वास्ते टर्म यूज की जाती है एंथीरोजोइड। इट इज़ ए मेल गैमीट। एंड ओवा वास्ते बेटे एक सिंपल वर्ड यूज किया जाता है एग। कई बार की होंदा बेटे कि कन्फ्यूज करने वास्ते वर्ड यूज किया जाता है ऊस्पोर। हुण ऊस्पोर तो तुसी एक गल होर रिकॉल कर लैनी, इट इज़ वैरी इंपॉर्टेंट, ਤੁਹਾਨੂੰ शायद नहीं आती होएगी। ऊलोजी। What is oology? It is a study of ova, study of egg। मतलब फीमेल गैमीट की स्टडी ਨੂੰ ਆਪਾਂ ਓਲੋਜੀ ਦਾ ਨਾਮ ਦਿੰਦੇ ਹੈਗੇ। Now in the reproduction बेटे there is a one or another mode of a reproduction। एक और बहुत इंटरेस्टिंग मोड है। That mode is called पार्थेनोजेनेसिस।
बेटे पार्थनोजेनेसिस जिमें in sexual reproduction one sperm must fuse with one ovum. जब तक दोनों फ्यूज़ नहीं होਣਗੇ they won't be develop into a new life ਜਿਹਨੂੰ ਆਪਾਂ ਜ਼ਾਇਗੋਟ ਕਹਿੰਦੇ ਹੈਗੇ ਆ। ਇਹਦਾ ਮਤਲਬ in the sexual reproduction there must be a fusion between sperms and ovum. This method is called ਫਰਟੀਲਾਈਜੇਸ਼ਨ। ਓਕੇ, ਹੁਣ ਬੇਟੇ ਫਰਟੀਲਾਈਜੇਸ਼ਨ ਜਿਹੜੀ ਹੈਗੀ ਹੈ ਉਹਨੂੰ ਆਪਾਂ ਦੋ ਹਿੱਸੇ 'ਚ ਡਿਵਾਈਡ ਕਰ ਦਿੰਦੇ ਹਾਂ। ਪਹਿਲਾ ਜਿਹੜਾ ਪਾਰਟ ਹੈਗਾ ਇਟ ਇਜ਼ ਐਕਸਟਰਨਲ। ਐਸੇ ਹਜ਼ਾਰੋਂ ਲੱਖੇ ਐਨੀਮਲਸ ਹੈਗੇ ਬੇਟੇ ਜਿਹਦੇ ਵਿੱਚ ਰਿਪਰੋਡਕਸ਼ਨ ਜਿਹੜੀ ਹੈਗੀ ਹੈ ਉਹ ਬਾਇਓ ਫਰਟੀਲਾਈਜੇਸ਼ਨ ਟੇਕਸ ਪਲੇਸ outside the body of a animal, that is external. जद भी दोनों गैमीट ਦਾ ਫਿਊਜ਼ਨ ਐਨੀਮਲ ਦੀ ਬੋਡੀ ਦੇ ਬਾਹਰ ਹੋਏਗਾ, ਬਾਹਰ ਦਾ ਮਤਲਬ ਹੋਇਆ ਇਟ ਕੈਨ ਬੀ ਟੇਕਸ ਪਲੇਸ ਇਨ ਵਾਟਰ, ਪਾਣੀ 'ਚ ਹੋ ਸਕਦਾ ਹੈ, ਇਟ ਕੈਨ ਬੀ ਟੇਕਸ ਪਲੇਸ ਔਨ ਲੈਂਡ, ਜਿਵੇਂ ਤੁਸੀਂ +1 'ਚ ਕਾਕਰੋਚ ਪੜ੍ਹਿਆ ਹੋਏਗਾ, ਸੌਰੀ ਅਰਥਵਰਮ, ਕੋਕੂਨ। ਅਰਥਵਰਮ ਦੀ ਬੋਡੀ ਦੇ ਬਾਹਰ ਜਾ ਕੇ ਰਿਪਰੋਡਕਸ਼ਨ ਹੁੰਦੀ ਹੈਗੀ ਹੈ, ਫਰਟੀਲਾਈਜੇਸ਼ਨ ਹੁੰਦੀ ਹੈਗੀ ਹੈ। ਦੈਟ ਮੈਥਡ ਇਜ਼ ਕਾਲਡ ਐਜ਼ ਏ ਕੋਕੂਨ ਫਾਰਮੇਸ਼ਨ। ਸੋ ਬੇਟੇ ਜਦ ਵੀ ਸਪਰਮ ਔਰ ਓਵਾ ਦੀ ਫਿਊਜ਼ਨ ਐਨੀਮਲ ਦੀ ਬੋਡੀ ਦੇ ਬਾਹਰ ਹੋਏਗੀ ਉਹਨੂੰ ਅਸੀਂ ਕਹਾਂਗੇ ਐਕਸਟਰਨਲ ਫਰਟੀਲਾਈਜੇਸ਼ਨ। ਰਿਮੈਂਬਰ, ਇਫ ਫਰਟੀਲਾਈਜੇਸ਼ਨ ਟੇਕਸ ਪਲੇਸ inside the body of animals, it is called as internal. ਜਿਵੇਂ ਤੁਸੀਂ ਹੁਣੀ +2 ਪੜ੍ਹ ਰਹੇ ਹੈਗੇ ਹੋ। In our case, this fertilization always takes place inside the fallopian tube, ਜਿਹਨੂੰ commonly oviduct ਕਹਿੰਦੇ ਹੈਗੇ ਆ। That is example of internal fertilization. Now come to the ਪਾਰਥਨੋਜੈਨੇਸਿਸ। ਬੇਟੇ ਪਾਰਥੋਜੈਨੇਸਿਸ ਦੇ ਵਿੱਚ ਸਿੰਪਲ ਜਿਹਾ ਕੰਸੈਪਟ ਕੀ ਹੈਗਾ, ਦੇਰ ਇਜ਼ ਏ ਨੋ ਫਰਟੀਲਾਈਜੇਸ਼ਨ, ਕਿਸੇ ਵੀ ਕੋਸ਼ ਦੇ ਵਿੱਚ ਫਰਟੀਲਾਈਜੇਸ਼ਨ ਨਹੀਂ ਹੋਏਗੀ। ਮਤਲਬ ਕੋਈ ਵੀ ਗੈਮੀਟ ਜਿਹੜਾ ਹੈਗਾ ਉਹ ਫੁੱਲ ਫਲੈਜਡ ਲਾਈਫ ਬਣਾ ਦਿੰਦਾ ਹੈਗਾ। ਤੁਹਾਡੇ ਸਿਲੇਬਸ ਬੇਟੇ ਐਸੇ ਐਗਜ਼ਾਮਪਲ ਕੋਡ ਕੀਤਾ ਹੋਇਆ ਹੈ। ਹਨੀ ਬੀ, ਬੇਟੇ ਹਨੀ ਬੀ ਹੈਜ਼ 3 ਲਾਈਫਸ, ਮੈਂਬਰਸ ਇਨ ਏ ਕਾਲੋਨੀ। ਪਹਿਲਾ ਜਿਹੜਾ ਮੈਂਬਰ ਹੈਗਾ ਕੁਇਨ, ਸੈਕੰਡ ਵਰਕਰ ਐਂਡ ਥਰਡ ਮੈਂਬਰ ਇਜ਼ ਡਰੋਨ। How the queen and worker are produced? Fusion between sperm and ovum resulted into the queen making, resulted into the worker making. मतलब honey bee ਦੇ ਵਿੱਚ ਬੇਟੇ queen making, worker making is an example of sexual reproduction. ਬੇਟੇ ਕੀ ਡਿਫਰੈਂਸ ਆ ਗਿਆ ਬੇਟੇ, ਕਦ queen ਬਨੇਗੀ ਕਦ worker ਬਨੇਗੀ। Sperm and ova, when fed by royal jelly, it results into the queen making, it results into the ovum making. What's about the worker? अगर बेटे growing larvae ਨੂੰ feed ਜਿਹੜਾ ਹੈਗਾ ਉਹ bee bread ਤੇ ਦਿੱਤਾ ਜਾਂਦਾ ਹੈਗਾ, it will converted into the worker. ਤੁਹਾਨੂੰ ਦੋਨੋਂ ਕਾਸਟ ਦਾ क्रोमोसोम नंबर पता होना चाहिए है। क्वीन इज ऑलवेज डिप्लॉयड, वर्कर इज ऑलवेज डिप्लॉयड। क्वीन जड़ी हैगी है बेटे फीमेल, वर्कर कास्ट ऑल्सो फीमेल। ਹੁਣ एक बेसिक डिफरेंस देखो कि रॉयल जेली खान दे बाद दिस क्वीन
ਬਿਕਮਸ ਫਰਟਾਈਲ। ਕੀ ਮਤਲਬ ਬੇਟੇ ਫਰਟਾਈਲ ਦਾ? ਫਰਟਾਈਲ ਦਾ ਮਤਲਬ ਹੈਗਾ ਬੇਟੇ ਕਿ ਐਸੀ ਲਾਈਫ ਵਿਚ ਹੈਵ ਏ ਪਾਵਰ ਟੂ ਪ੍ਰੋਡਿਊਸ ਅਗੇਨ ਲਾਈਫ।